नाज़रीन 17 साल उम्र थी बच्चे की और बच्चे के दोस्त थे जो उसे लेकर गए और जाहिर है कि इस इलाके में इतना बड़ा इलाका नहीं है ये चूंग का, दोस्तों पर एतमाद करता है कोई, दो साल से तकरीबन उसके दोस्त थे और पहले मना भी किया कि इनके साथ ना रहा जाए, लेकिन जाहिर है कि दोस्तियां तो होती हैं हर जगह पे और कहा भी जाता है कि दोस्त मुसीबत में काम आता है और दोस्त वही होता है, लेकिन वो दोस्त नहीं होता जो इंसान को मुसीबत में डाल दे। और ऐसे दोस्तों से वैसे भी हमारे मुआशरे में लोगों को दूर रहना चाहिए, हम लोगों को दूर रहना चाहिए खुसूसन ऐसे दोस्तों से। वालिद हमारे साथ मौजूद हैं, वालदा हमारे साथ मौजूद हैं। क्या आपका बेटा था? हाँ जी, कितने साल उम्र थी? 17 साल। 17 साल दोस्त थे उसके वो जो लेके गए? हाँ, दोस्त जी जी। किमें लेके गए थे? और जी फोन करके बुलाया जी, साढ़े जी दोस्त का एक्सीडेंट हो गया तो उतों बुलाया तो सार ने 200-300 रुपया भी दिता भी है लै जा, तो आ गया सीधा घर नहीं आया तो उतों ही पर चला गया, तो शाम को आया तो बाई हों घर थी तो उन्हें आख्या भी मैं बा मेरे फैब रिक्शे दोस्त आए हैं तो मैं उन्होंने मेरे अद्धे घड़े करा जाना वा, तो मुड़ के लै गए तो मुड़ के बेली लै गए ने उसे नशे नशे उन्होंने पाया पुया ने तो पिया गया तो फिर उन्हें टाइम कड़िया कुड़िया भी है तो 11-12 टाइम हो गया तो बाई बच्चा मेरा व्डा जो लभन लग पाया उन्होंने तो उस हवेली तो जाके 3-4 दफा उन्हें चक्कर मार के मुड़ के आया तो बहरों ताला मारिया बत्तियां अंदरों बंद कीतियां असी तो सारी रात बेटा मेरा साड़ा लभद रहा नहीं सू ला सवेरे फिर उन्होंने बाप ने आके दसिया भी थोड़ा मुंडा जरा सा हवेली मरिया पाया तो मैं तो मेरा बच्चा तो मेरा भतीजा सारे तो पहले अही जाके वेख्या जी वो उन्हें मरिया मरे ना कोई बदतमीजी भी करते रहे ने जी तो अज तो 2-3 साल पहले उन्हें थर्ड जनानी भी इन्हें मारी सी इन्होंने जाकर गलत बयानी करके जनानी भी इन्हें मार दी थी इन्हें। अच्छा क्रिमिनल लोग ने? हाँ जी क्रिमिनल। तुसी रोकया नहीं मुंडे तो के दूर रहा? मैं बड़ी दफा रोकया जी तो सानू ये अबू मैं नहीं जाता है फिर बेली बेली फिर बचाव चू लेंदे ही तो उन्हें धोखे ना करके मुंडे ने साडे नूं मार दिता, मार के फिर सानू आप ही दस्या ने आण के आया कौन आप तुहानू दस्सण ना मुंडे दा मालिक? हवेली दा मालिक आया जी दस्सण। मुंडे दा की प्यो सी ओ? हाँ जी मुंडे दा प्यो सी ओ दस्सण आया सी। अच्छा ती बच्चा जिहड़ा तुहाडा साडे तुहाडी साडी हवेली च मरिया पिया तो फिर अं गए भज के जाके उसे वेख्या तो बच्चा उसे मरिया पिया सी। बच्चा काम की करता सी? वर्कशॉप का काम करता जी, मुल नाल काम करते वर्कशॉप का कारा कूरा का सही सी करन दा बाल सिखदा पिया सी। सही ते इस तो इलावा इस तो पहले इन्हां दे कोई मुकदमा वगैरह भी सी ते बच्चे नूं पता भी सी? बच्चे ने कदे उन्हां नूं क्या होवे कि मैं तुहाडे नाल नहीं आना ये वो कदे पता नहीं क्या होवे? नहीं कोई लड़ाई झगड़ा नहीं साडा नहीं हैगा जी ते वो बेली बेली हो सकदा क्या कि नहीं क्या अल्लाह बेहतरी जानदा जी। उस तो बाद पुलिस ने तामन कीता तुहाडा? हां तां फिर पुलिस ने तामन बहुत वड्डे तों लाके छोटे अफसरां दे साडे नाल बड़ा तामन कीता पुलिस ने, पुलिस वालों कोई शिकायत पुलिस बहुत तामन साडे नाल कर रही है। ਤੁਹਾਡਾ ਮੁਤਾਲਬਾ ਹੈ ਕਿ ਇਹਨਾਂ ਨੂੰ ਸਜ਼ਾ ਮਿਲੇ? ਇਹਨਾਂ ਸਜ਼ਾ ਮਿਲੇ ਸਾਨੂੰ ਆ ਫੜੇ ਜਾਣ ਜੀ ਇੱਥੋਂ ਤੁਹਾਨੂੰ ਸਾਫ ਚਲੇ ਗਏ? ਹਾਂ ਇਹ ਨਸ ਗਏ ਨੇ ਜੀ, ਲਾਸ਼ ਹਵਾਲੇ ਕਰਕੇ ਚਲੇ ਗਏ ਦੱਸ ਕੇ ਉਸ ਤੋਂ ਬਾਅਦ ਚਲੇ ਗਏ? ਨਹੀਂ ਜੀ ਲਾਸ਼ ਦੇ ਵਾਲੇ ਲਾਸ਼ ਤੇ ਅਸਾਂ ਲੈ ਜਾ ਕੇ ਲਿਆਂਦੀ ਨਾ ਪੁਲਿਸ ਜਿਹਨੇ ਦੱਸਿਆ ਕਿ ਉਹਨਾਂ ਦਾ ਵਾਲਿਦ ਸੀ? ਹਾਂ ਉਹ ਨਸ ਗਏ ਜੀ, ਉਸ ਟਾਈਮ ਨਸ ਗਏ ਸੀ, ਦੋ ਗੁਜਰਾਂ ਦੇ ਮੁੰਡੇ ਸੀ ਅਤੇ ਇੱਕ ਰਾਜਪੂਤਾਂ ਦਾ ਸੀ, ਇੱਕ ਮੋਚੀਆਂ ਦੇ 4-5 ਬੰਦੇ ਸੀ ਜਿਹੜੇ ਨਸ ਗਏ ਸੀ ਮੁੜ ਕੇ ਦੱਸ ਕੇ ਸਾਨੂੰ। ਮੇਰੇ ਬੱਚੇ ਨੂੰ 3 ਵਜੇ ਇਹਨਾਂ ਨੇ ਉੱਥੋਂ ਬੁਲਾਇਆ, ਬੁਲਾ ਕੇ ਮੇਰੇ ਬੱਚੇ ਨੂੰ ਲੈ ਗਏ। ਮੇਰਾ ਬੱਚਾ ਸ਼ਾਮ ਕੁ ਵੇਲੇ ਬਾਈ ਕੋਲ ਆਇਆ ਸੀ, ਬਾਈ ਨੂੰ ਪੁੱਛਿਆ, ਬਾਈ ਮੇਰੇ ਦੋਸਤ ਆਏ ਨੇ ਮੈਨੂੰ ਪੈਸੇ ਦੇ ਦੇ, ਬਾਈ ਨੇ ਪੈਸੇ ਦੇ ਦਿੱਤੇ ਨੇ। ਮੇਰਾ ਬੱਚਾ ਬਾਅਦ 'ਤੇ ਫੋਨ ਕਰਦਾ ਰਿਹਾ ਸੀ, ਮੈਂ ਛੋਟਾ ਕਹਿੰਦਾ ਘਰ ਆ ਜਾ, ਕਹਿੰਦਾ ਮੈਂ ਹਮਨੇ ਆ ਜਾਂਦਾ ਵਾਂ, ਬਸ ਥੋੜ੍ਹੀ ਦੇਰ ਤੱਕ ਮੈਂ ਬਾਈ ਆ ਰਿਹਾ ਵਾਂ। ਪਹਿਲੇ ਫੋਨ ਕਰਦਾ ਰਿਹਾ, ਫੋਨ ਚੁੱਕਦੇ ਰਹੇ ਨੇ, ਜਿੱਥੋਂ 10 ਵੱਜ ਗਏ ਨੇ ਮੇਰੇ ਬੱਚੇ ਦਾ ਫੋਨ ਬੰਦ ਕਰ ਦਿੱਤਾ ਹੈ। ਅੱਗੋਂ ਕਹਿੰਦੇ ਨੇ ਫੋਨ ਪਿਆ ਬੱਚਾ ਇੱਥੇ ਨਹੀਂ ਹੈਗਾ, ਮੇਰਾ ਬੱਚਾ 10 ਵਜੇ ਤੋਂ ਲੱਭਣ ਲੱਗਾ, ਇਹਨਾਂ ਨੇ ਅੰਦਰੋਂ ਕੁੰਡੀਆਂ ਮਾਰੀਆਂ ਸੀ, ਬੁੱਤੀਆਂ ਬੰਦ ਕੀਤੀਆਂ ਸੀ, ਮੇਰੇ ਬੱਚੇ ਨਾਲ ਹੜਬੜੇ ਨਾ ਸੀ। ਤੇ
ਮੇਰਾ ਅਜਾ ਬੱਚਾ ਸੀ, ਭੋਲਾ ਸੀ, ਬਹੁਤ ਗਰੀਬ ਸੀ। ਮੇਰੇ ਬੱਚੇ ਨਾਲ ਬੜੀ ਜਾਸਤੀ ਹੋਈ, ਮੇਰੇ ਬੱਚੇ ਨਾਲ ਬੜੀ ਜਾਸਤੀ ਕੀਤੀ ਇਹਨਾਂ ਨੇ। ਮੇਰਾ ਬੱਚਾ ਇੰਨੇ ਜੋਗਾ ਹੈਗਾ ਹੀ ਨਹੀਂ ਸੀ, ਨਾ ਮੇਰਾ ਬੱਚਾ ਕਿਤੇ ਛੋਟੇ ਛੋਟੇ ਬੱਚਿਆਂ ਨਾਲ ਬੱਚਾ ਜਾਂਦਾ ਸੀ। ਬਸ ਮੇਰੇ ਬੱਚੇ ਨੂੰ ਪਤਾ ਨਹੀਂ ਕਿਸ ਤਰ੍ਹਾਂ ਲਿਆ ਗਏ ਮੇਰੇ ਬੱਚੇ ਤੇ। ਬਸ ਇੰਨੇ ਦੋਸਤ ਹੀ ਹੈ ਵੱਡੇ ਵੱਡੇ ਜਿਹੜੇ ਸੀ, ਇਹਨਾਂ ਨੇ ਮੇਰੇ ਬੱਚੇ ਨਾਲ ਜ਼ੁਲਮ ਕੀਤਾ ਹੈ। ਬਸ ਸਾਨੂੰ ਇਨਸਾਫ਼ ਬਸ ਚਾਹੀਦਾ, ਮੈਨੂੰ ਇਨਸਾਫ਼ ਚਾਹੀਦਾ ਹੈ। ਬਸ ਮੇਰੇ ਬੱਚੇ ਨਾਲ ਬਹੁਤ ਜਾਸਤੀ ਕੀਤੀ, ਮੇਰੇ ਬੱਚੇ ਨੂੰ ਲਿਜਾ ਕੇ ਪਤਾ ਨਹੀਂ ਕੁਛ ਪਿਆ ਤਣੇ ਪਿਆ ਕੇ, ਉਸ ਤੋਂ ਬਾਅਦ ਮੇਰੇ ਬੱਚੇ ਨੂੰ ਇਹਨਾਂ ਨੇ ਮਾਰਿਆ, ਮਾਰਿਆ ਵੀ ਇਹ, ਫਿਰ ਜਾਸਤੀ ਵੀ ਕੀਤੀ, ਫਿਰ ਉੱਥੇ ਸੁੱਟ ਕੇ ਗਏ ਨੇ, ਸੁੱਟ ਕੇ ਮਾਰ ਕੇ ਸੁਬਾਹ ਤੀਕਰ ਅਸੀਂ ਲੱਭ, ਮੇਰਾ ਬੱਚਾ 3 ਵਜੇ ਤੀਕਰ ਲੱਭਦਾ ਰਿਹਾ, ਨਹੀਂ ਲੱਭਾ। ਬਾਅਦ ਇਹਨਾਂ ਨੇ ਉੱਥੇ ਸੁੱਟ ਦਿੱਤਾ, ਬਾਅਦ ਬਾਹਰੋਂ ਤਾਲੇ ਲਾ ਕੇ ਤੁਰ ਗਏ ਨੇ। ਆਣ ਕੇ ਉਸ ਮਾਲਕ ਨੇ, ਹਵੇਲੀ ਦੇ ਮਾਲਕ ਨੇ ਆਣ ਕੇ ਕਿਹਾ ਹੈ, ਸਾਡੇ ਸਿੱਧਾ ਹੀ ਕਾਰ ਲਗਾਉਂਦਾ, ਮੇਰੀ ਬਹੂ ਕਾਰ ਸੀ। ਉਹਨੇ ਕਿਹਾ ਤੁਸੀਂ ਬਾਹਰ ਖਲੋਗੇ, ਚਾਚਾ ਜੀ ਗੱਲ ਕਰੋ ਕਿ ਕਿਉਂ ਲਗੇ ਆਉਂਦੇ। ਕਹਿੰਦਾ ਕੁੜੀਆ ਤੇਰਾ ਬਾਬਾ ਕਿੱਥੇ ਆ? ਸਾਡੀ ਮੇਰੀ ਭੈਣ ਬਹੁਤ ਹੋਈ ਸੀ, ਅਸੀਂ ਉੱਥੇ ਗਏ ਸਾਂ, ਉਹਦਾ ਖਤਮ ਸੀ ਕੁੱਲਾਂ ਦਾ। ਇਹਨੂੰ ਉਹਨੇ ਕਿਹਾ, ਉਹਨੇ ਕਿਹਾ ਤੁਹਾਡਾ ਮੁੰਡਾ ਸਾਡੀ ਹਵੇਲੀ 'ਚ ਮਰਿਆ ਪਿਆ, ਆਪਣੇ ਪੁੱਤਰ ਨੂੰ ਚੁੱਕ ਲਿਓ। ਇੰਨਾ ਦੱਸ ਕੇ ਉਹ ਚਲੇ ਗਏ ਨੇ, ਅਸੀਂ ਪਿੱਛੋਂ ਵਾਰਸ ਸਾਰੇ ਗਏ ਹਾਂ ਭੱਜ ਕੇ। ਮੇਰਾ ਮੀਆਂ ਗਿਆ ਹੈ, ਮੇਰੇ ਬੇਟੇ ਗਏ ਨੇ, ਅਸੀਂ ਫਟਾਫਟਾ ਗਏ ਨੇ, ਅਤੇ ਉਸ ਤੋਂ ਬਾਅਦ ਨਹੀਂ ਸਾਨੂੰ ਨਹੀਂ ਉਹ ਨਜ਼ਰ ਆਏ। ਇਹ ਤਾਂ ਸਾਡੇ ਨਾਲ ਬਹੁਤ ਤਾਮਨ ਹੋ ਰਿਹਾ, ਪਲੀਜ਼ ਵੱਲੋਂ ਕੋਈ ਸ਼ੱਕ ਨਹੀਂ, ਸਾਨੂੰ ਬਸ ਇਨਸਾਫ਼ ਚਾਹੀਦਾ ਮੇਰੇ ਬੱਚੇ ਦਾ। ਬਸ ਮੈਂ ਬਦਦੁਆ ਵੀ ਨਹੀਂ ਦਿੱਤੀ, ਉਹ ਕਾ ਪਰਸੋਂ ਦੀ ਕੋਈ ਬਦਦੁਆ ਨਹੀਂ ਦਿੱਤੀ ਉਹਨਾਂ ਨੂੰ। ਮੈਂ ਕੋ ਕਹਿੰਦੀ ਅੱਲਾ ਮੈਨੂੰ ਬਸ ਇਨਸਾਫ਼ ਮਿਲ ਜਾਵੇ, ਮੇਰੇ ਬੱਚੇ ਦਾ ਬਸ ਮੈਨੂੰ ਇਨਸਾਫ਼ ਮਿਲ ਜਾਵੇ, ਮੇਰਾ 17 ਸਾਲ ਦਾ ਬੱਚਾ ਭੋਲਾ ਸੀ। ਮੇਰਾ ਬੱਚਾ ਬਹੁਤ ਅੱਛਾ ਸੀ, ਮੇਰਾ ਬੱਚੇ ਦਾ ਇੰਨੇ ਵੀ ਨਹੀਂ ਸੀ ਦੋਸਤ, ਕਦੀ ਕਦੀ ਬਸ ਕਦੇ ਕਿਤੇ ਛੋਟੇ ਛੋਟਿਆਂ ਨਾਲ ਭਾਵੇਂ ਖੇਲਦਾ ਖੁੱਲਦਾ ਸੀ। ਮੇਰੇ ਬੱਚੇ ਨੂੰ ਬਸ ਲਿਜਾਇਆ ਗਿਆ ਹੈ, ਮੇਰਾ ਬੱਚਾ ਗੋਦ ਨਹੀਂ ਗਿਆ ਨਾ, ਸਾਡਾ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡਾ ਕੋਈ ਦੁਸ਼ਮਣ ਨਹੀਂ ਹੈ ਬੱਚੇ ਦਾ। ਬਸ ਇਹਨਾਂ ਨੇ ਜਾਸਤੀ ਕੀਤੀ ਬੱਚੇ ਨਾਲ, ਬਸ ਮੈਂ ਕਹਿੰਦੀ ਹਾਂ ਬਸ ਮੈਨੂੰ ਇਨਸਾਫ਼ ਮਿਲ ਜਾਵੇ, ਬਸ ਬਸ ਇਨਸਾਫ਼ ਚਾਹੀਦਾ ਮੈਨੂੰ, ਮੈਨੂੰ ਬਸ ਇਨਸਾਫ਼ ਹੀ ਚਾਹੀਦਾ, ਮੈਂ ਬਸ ਇਨਸਾਫ਼ ਮੰਗਣੀ ਆ। ਅੱਲਾ ਮੈਨੂੰ ਇਨਸਾਫ਼ ਜਲਦੀ ਮਿਲਦੇ ਤੇ ਮੈਂ ਬਚਣਾ ਹੈ, ਬਸ ਅੱਲਾ ਸੋਹਣਿਆ ਮੈਨੂੰ ਇਨਸਾਫ਼ ਚਾਹੀਦਾ। ਮੇਰਾ ਬੱਚਾ ਬਹੁਤ ਨੇਕ ਸੀ, ਮੈਨੂੰ ਬਸ ਇਨਸਾਫ਼ ਚਾਹੀਦਾ ਹੈ, ਮੇਰਾ ਬੱਚਾ ਬਸ ਇਨਸਾਫ਼ ਮੈਨੂੰ ਚਾਹੀਦਾ ਹੈ, ਮੈਨੂੰ ਇਨਸਾਫ਼ ਮਿਲ ਜਾਵੇ। ਬਸ ਮਸਲਾ ਕਿ ਭਾਈ ਸਾਡਾ ਜਿਹਾ ਸੀ ਨਾ 5:30 ਵੀ ਆਇਆ ਮੇਰੇ ਕੋਲ ਬਾਜ਼ਾਰ ਦੇ ਵਿੱਚ, ਅਤੇ ਮੈਂ ਹਾਂ ਪੁੱਤ ਕਿੱਥੇ ਚੱਲਣਾ? ਕਹਿੰਦਾ ਕਿ ਭਾਈ ਮੈਂ ਨਾ ਘਰ ਚੱਲਾਂ। ਮੈਂ ਘਰ ਅੰਮੀ ਅੱਬੂ ਕੋ ਨਹੀਂ ਘਰ ਹੈਗੇ, ਤੂੰ ਇਸ ਤਰ੍ਹਾਂ ਕਰ ਘਰ ਜਾ ਕੇ ਨਾ ਰੋਟੀ ਖਾ ਕੇ ਨਾ, ਅਤੇ ਉੱਥੇ ਸੌਂਈ ਘਰ ਹੀ ਅਤੇ ਘਰ ਕੋਈ ਵੀ ਨਹੀਂ ਹੈਗਾ। ਕਹਿੰਦਾ ਠੀਕ ਹੈ ਭਾਈ ਮੈਂ ਘਰ ਜਾਣਾ। ਮੈਂ ਬਾਜ਼ਾਰੋਂ ਘਰ ਆਇਆ ਅਤੇ ਮੈਂ ਕਿਹਾ ਵੀ ਯਾਰ ਹਾਲੇ 'ਚ ਕਾਸ਼ ਹੀ ਆਇਆ ਨਹੀਂ ਹੈਗਾ, ਅਤੇ ਕਹਿੰਦਾ ਕਿ ਭਾਈ ਪਤਾ ਨਹੀਂ ਕਿਉਂ ਰਿਹਾ। ਮੈਂ ਕਿਹਾ ਯਾਰ ਉਹਨਾਂ ਪਤਾ ਕਰਨਾ ਸੀ, ਅਤੇ ਉਹ ਵਰਕਸ਼ਾਪ ਬਾਈ ਡੇਟ ਤਾਂ ਲੇਟ ਅੱਜ ਛੇਤੀ ਆ ਗਿਆ ਅਤੇ ਹਾਲੇ ਤੱਕ ਆਇਆ ਕਿਉਂ ਨਹੀਂ ਹੈਗਾ ਘਰ, ਅਤੇ ਮੈਂ ਮੇਰੇ ਕੋਲ ਉਹਨਾਂ 200-300 ਰੁਪਇਆ ਲੈ ਕੇ ਆਇਆ ਸੀ, ਅਤੇ ਕਹਿੰਦਾ ਮੈਂ ਬਿੱਲ ਹੀ ਹੈਗਾ ਮੇਰੇ, ਅਤੇ ਮੈਂ ਉਹਨਾਂ ਨਾਲ ਜਾ ਕੇ ਨਾ, ਅਤੇ ਭਾਈ ਜਾ ਕੇ ਉਹਨਾਂ ਕੋਈ ਸ਼ਾਇਦ ਖਾਣੀ ਅਤੇ ਮੈਂ ਆ ਜਾਂਦਾ, ਅਤੇ ਮੈਂ ਠੀਕ ਹੈ। ਇਹ ਫਿਰ ਮੈਂ ਜਿਹਾ ਸੀ ਨਾ, ਮੈਂ ਅਸੀਂ ਤਕਰੀਬਨ ਕੋਈ 10 ਵੱਜ ਗਏ ਨੇ, ਅਸੀਂ ਫਿਰ ਸਾਰੇ ਭਾਈ ਲੱਭਣੇ ਸ਼ੁਰੂ ਕਰਤੇ ਨੇ, ਸਾਨੂੰ ਕਿਤੇ ਅਸੀਂ ਹਰ ਪਾਸੇ ਪੁੱਛਿਆ ਦੱਸਿਆ ਹੈਗਾ ਸਾਨੂੰ ਕਿਤੇ ਉਹਨੇ ਲੱਭਿਆ ਹੈਗਾ, ਅਤੇ ਜਿਹੜੀ ਹਵੇਲੀ 'ਚ ਭਾਈ ਮੇਰੀ ਡੈਥ ਹੋਈ ਹੈ ਉਹ ਹਵੇਲੀ ਅਸੀਂ ਤਕਰੀਬਨ 4 ਤੋਂ 5 ਦਫਾ ਗਏ ਹਾਂ। ਅੱਗੇ ਵੀ ਇੱਕ 2 ਸਾਲ ਚਲਾ ਜਾਂਦਾ ਸੀ, ਲੇਕਿਨ ਅਸੀਂ ਮਨਾ ਕਿਸੇ ਭਾਈ ਨੂੰ ਕਿ ਤੂੰ ਉੱਥੇ ਨਹੀਂ ਜਾਣਾ ਕਰਨਾ। ਕਹਿੰਦਾ ਠੀਕ ਭਾਈ ਮੈਂ ਨਹੀਂ ਜਾਣਾ ਕਰਨਾ। ਅਸੀਂ ਤਕਰੀਬਨ 10 ਤੋਂ 11 ਵਜੇ ਤੱਕ ਉੱਥੇ ਲੱਭਦੇ ਰਹੇ, ਸਾਨੂੰ ਨਹੀਂ ਲੱਭਿਆ ਹੈਗਾ। ਤਕਰੀਬਨ ਕੋਈ 3 ਵਜੇ ਦਾ ਟਾਈਮ ਹੋਇਆ, ਅਤੇ ਉੱਥੋਂ 3 ਬੰਦੇ ਨਿਕਲੇ ਨੇ, ਅਤੇ ਅਸੀਂ ਜਿਹੜੇ ਨਾਲ ਕੋਸ਼ਿਸ਼ ਕੀਤੀ ਉਹਨਾਂ ਨੂੰ ਫੜਨ ਦੀ, ਅਤੇ ਉਹ ਜਿਹੜਾ ਨਾਲ ਦੀ ਗਲੀ ਟਰਨ ਹੋ ਗਏ ਨੇ ਅਤੇ ਉਹ ਨਿਕਲ ਗਏ ਨੇ, ਅਤੇ ਸਾਨੂੰ ਤਕਰੀਬਨ ਅਸੀਂ ਹੈਗਾ ਕੋਈ ਵੈਸੇ ਮਾਲ ਡੰਗਰਾਂ ਲੈ ਗਏ ਨੇ ਖੁਰੇ, ਵੈਸੇ ਆਏ ਨੇ ਸਵੇਰੇ ਸਵੇਰੇ, ਅਤੇ ਲੇਕਿਨ ਹੈਗਾ ਸੀ ਸਾਨੂੰ ਪਤਾ ਲੱਗਾ ਬਾਅਦ ਸੁਬਾਹ ਸਵੇਰੇ ਕਿ ਸਾਡੇ ਭਾਈ ਦੀ ਉੱਥੇ ਡੈਥ ਹੋ ਗਈ, ਲਾਸ਼ ਉੱਥੇ ਮਿਲੀ। ਅਤੇ ਫਿਰ ਅਸੀਂ ਉਸੇ ਟਾਈਮ ਪੁਲਿਸ ਨੂੰ ਫੋਨ ਕੀਤਾ, 15 'ਤੇ ਕਾਲ ਕੀਤੀ ਮੇਰੇ ਭਾਈ ਨੇ, ਅਤੇ ਅਸੀਂ ਫਿਰ ਉਹਨਾਂ ਪੁਲਿਸ ਵਾਲਿਆਂ ਬੁਲਾਇਆ, ਅਤੇ ਪੁਲਿਸ ਵਾਲੇ ਸਾਡੇ ਨਾਲ ਤਾਮਨ ਕਰ ਰਹੇ ਨੇ, ਲੇਕਿਨ ਇਨਸ਼ਾਅੱਲਾ ਤਾਲਾ ਸਾਨੂੰ ਇਨਸਾਫ਼ ਚਾਹੀਦਾ, ਛੇਤੀ ਤੋਂ ਛੇਤੀ ਸਾਡੇ ਭਾਈ ਦਾ ਇਨਸਾਫ਼। ਕੀ ਪਤਾ ਉਹਨਾਂ ਨੂੰ ਇਹ ਗੱਲ ਬੁਰੀ ਲੱਗੀ ਹੋਵੇ ਕਿ ਤੁਸੀਂ ਉਹਨਾਂ ਤੋਂ ਰੋਕਦੇ ਹੋ ਭਾਈ ਨੂੰ? ਨਹੀਂ, ਇਹ ਅਸੀਂ ਜ਼ਾਹਿਰੀ ਗੱਲ, ਉਹਨਾਂ ਦੇ ਪਹਿਲੇ ਵੀ ਸਾਨੂੰ ਪਤਾ ਹੈਗਾ ਸੀ ਕਿ ਉਹ ਲੜਕੇ ਠੀਕ ਨਹੀਂ ਸੀ ਆਇਆ, ਪਹਿਲੇ ਵੀ ਉਹਨਾਂ ਦੇ 302 ਦੇ ਵਿੱਚ ਕੇਸ ਆਇਆ ਨੇ 2-3, ਅਤੇ ਕੱਲ੍ਹ ਵੀ ਉਹਨਾਂ ਦੇ ਇੱਕ ਭਾਈ ਹੋਰ ਫੜਿਆ ਗਿਆ ਹੈਗਾ, ਉਹਨੇ ਵੀ ਮਸਲਨ ਕਿ ਮੋਟਰਸਾਈਕਲ ਚੋਰੀ ਦੇ ਇਲਜ਼ਾਮ ਦੇ ਵਿੱਚ ਨਾ, ਉਹਨਾਂ ਦੇ ਵੀ 2-3 ਭਾਈ ਕੱਲ੍ਹ ਵੀ ਫੜੇ ਗਏ ਨੇ ਫਿਰ ਹੋਰ।
ਤੇ ਲੇਕਿਨ ਹੈਗਾ ਜੀ ਸਾਨੂੰ ਪਤਾ ਕਿ ਕਰਪਟ ਲੋਕ ਹੈਗੇ ਨੇ, ਅਸੀਂ ਕਰਪਟ ਲੋਕ ਨੇ, ਅਸੀਂ ਇਹਨਾਂ ਵਾਸਤੇ ਆਪਣੇ ਭਾਈ ਨੂੰ ਰੋਕਣਾ ਵੀ ਤੂੰ ਉੱਧਰ ਨਹੀਂ ਜਾਣਾ ਕਰਨਾ ਹੈਗਾ ਅਤੇ ਇਸ ਵਾਸਤੇ ਲੇਕਿਨ ਉਹ ਲੈ ਜਾਂਦੇ ਸੀ। ਲੇਕਿਨ ਉਹ ਲੈ ਜਾਂਦੇ ਛੋਟਾ ਸੀ ਬੱਚਾ ਸੀ ਹਾਲੇ ਜੇ ਉਹਨਾਂ ਨਹੀਂ ਸਿਆ ਕੰਮ ਕਰਦਾ ਹੈ, ਲੇਕਿਨ ਅਸੀਂ ਵਾਲਦ ਵੀ ਉਹਨਾਂ ਝਿੜਕਦੇ ਸਨ, ਸਾਰੇ ਝਿੜਕਦੇ ਸਨ ਵੀ ਤੂੰ ਉਹਨਾਂ ਕੋਲ ਨਹੀਂ ਜਾਣਾ ਕਰਨਾ। ਲੇਕਿਨ ਜਿਹੜਾ ਮੌਕੇ 'ਤੇ ਮੌਜੂਦ ਗਵਾਹ ਹੈਗਾ ਉਹ ਇਸ ਟਾਈਮ ਹਵਾਲਾ 'ਚ ਬੰਦ ਹੈ ਵੇ, ਅਤੇ ਉਹਨੂੰ ਅਸੀਂ ਪੁੱਛਿਆ ਵੀ ਕੀ ਕੀਤਾ ਕੀ ਵਜ੍ਹਾ ਬਣੀ ਤੁਹਾਨੂੰ, ਅਤੇ ਉਹਨੇ ਬਿਆਨ ਦਿੱਤਾ ਹੈ ਵੇ ਕਿ ਜਿਹੜੇ ਸਨ ਭਾਈ ਸਾਡੇ ਨਾਲ ਨਾ ਇਹਨਾਂ ਨੇ ਜ਼ਾਤੀ ਵੀ ਕੀਤੀ, ਸਾਨੂੰ ਸ਼ਰਾਬ ਬਦੋ ਬਦ ਪਿਆਉਂਦੇ ਰਹੇ ਨੇ, ਅਤੇ ਸ਼ਰਾਬ ਵਿੱਚ ਇਹਨਾਂ ਕੋਈ ਗੋਲੀਆਂ ਮਿਕਸ ਕੀਤੀਆਂ ਹੈਗੀਆਂ ਸਨ, ਅਤੇ ਉਹਨਾਂ ਵਜ੍ਹਾ ਜਿਹੜਾ ਭਾਈ ਦੀ ਡੈਥ ਤਕਰੀਬਨ 10 to 11 ਦੇ ਦਰਮਿਆਨ ਭਾਈ ਦੀ ਡੈਥ ਹੋ ਗਈ ਹੈ। ਜਿਹੜਾ ਮੁੰਡਾ ਨਾਲ ਸੀ ਉਹਨੂੰ ਤਕਰੀਬਨ 3 ਵਜੇ ਉਹ ਚਲਾ ਗਿਆ ਸੀ, 3 ਵਜੇ ਨਾਲ ਸਾਰਿਆਂ ਦੇ ਤਾਲੇ ਮਾਰੇ ਨੇ, ਇਹਨਾਂ ਕਿਸੇ ਨੂੰ ਦੱਸਿਆ ਨਹੀਂ ਹੈ, ਲੇਕਿਨ ਉਹ ਭਾਈ ਮੇਰਾ ਉੱਥੇ ਇਕੱਲਾ ਲਾਸ਼ ਪਈ ਰਿਹਾ ਸੀ, ਅਤੇ ਇਹਨਾਂ ਬਾਹਰ ਤਾਲਾ ਮਾਰ ਕੇ ਚਲੇ ਗਏ ਸਨ। ਡਿਪਟੀ ਸਾਹਿਬ ਜਿਹੜੇ ਨੇ ਉਹ ਵੀ ਇਨਸ਼ਾਅੱਲਾ ਸਾਡੇ ਨਾਲ ਰਾਬਤੇ 'ਚ ਆਏ ਨੇ, ਲੇਕਿਨ ਉਹਨਾਂ ਕਿਹਾ ਬੇਟਾ ਤੁਹਾਨੂੰ ਇਨਸ਼ਾਅੱਲਾ ਇਨਸਾਫ਼ ਮਿਲੇਗਾ, ਜ਼ਰੂਰ ਮਿਲੇਗਾ। ਠੀਕ ਹੈ। ਅੱਛਾ ਇਹ ਦੱਸੋ ਕਿ ਪਿੰਡ ਦੇ ਬੰਦੇ ਕਿੰਨੇ ਨਾਲ ਨੇ ਤੁਹਾਡੇ, ਪਿੰਡ ਉਹਨਾਂ ਦੀ ਹਮਦਰਦੀਆਂ ਨਾਲ ਨੇ ਕਿ ਗਲਤ ਹੋਇਆ ਜ਼ਿਆਦਤੀ ਹੋਈ? ਲੇਕਿਨ ਵੇਖੋ ਜੀ ਜੇ ਪਿੰਡ ਦੇ ਬੰਦੇ ਤੁਸੀਂ ਕਿਤੋਂ ਵੀ ਪਤਾ ਕਰ ਲਓ, ਸਾਰੇ ਪਿੰਡ ਦੇ ਬੰਦੇ ਇਹੋ ਹੀ ਕਰਨੇ ਕਿ ਉਹਨਾਂ ਨੇ ਉਹਨਾਂ ਜਿਹਾ ਅਸੀਂ ਨਾ ਜ਼ਾਤੀ ਕੀਤੀ, ਲੇਕਿਨ ਇਵੇਂ ਨਹੀਂ ਕਰਨਾ ਚਾਹੀਦਾ। ਅਤੇ ਇਨਸ਼ਾਅੱਲਾ ਤੁਸੀਂ ਜਨਾਜ਼ੇ ਵੀਡੀਓ ਦੇਖੋ, ਤੁਸੀਂ ਆਪ ਖੁਦ ਹੀ ਆਖੋ ਕਿ ਵਾਕਈ ਇਸ ਲੜਕੇ ਨਾਲ ਜਿਹੜਾ ਨਾ ਨਜਾਇਜ਼ ਹੋਇਆ, ਇਹਨਾਂ ਜ਼ਾਤੀ ਕੀਤੀ ਗਈ ਬੱਚੇ ਨਾਲ, ਇਸ ਵਾਸਤੇ ਇਹਨਾਂ ਨੇ ਬੜੀ ਵਾਹਮ ਹੈ ਸੀ ਜ਼ਿਆਦਾ ਸਾਡੇ ਨਾਲ। ਲੇਕਿਨ ਬੱਚੇ ਕੇ ਸਾਥ ਜ਼ਿਆਦਤੀ ਕੀ ਗਈ ਔਰ ਉਸਕੇ ਬਾਅਦ ਉਸਕੋ ਕਤਲ ਕਰ ਦਿਆ ਗਿਆ ਹੈ, ਔਰ ਅਭੀ ਇੱਕ ਸ਼ਖਸ ਜੋ ਹੈ ਵੋ ਗ੍ਰਿਫਤਾਰ ਹੈ ਜੋ ਉਨਕੇ ਸਾਥ ਮੌਜੂਦ ਥਾ, ਉਸਕੇ ਬਿਆਨ ਕੇ ਮੁਤਾਬਿਕ ਉਸਕੋ ਸ਼ਰਾਬ ਵੀ ਪਿਲਾਈ ਗਈ ਹੈ ਔਰ ਇਸਕੇ ਸਾਥ ਸਾਥ ਉਸਕੇ ਸਾਥ ਜ਼ਿਆਦਤੀ ਵੀ ਕੀ ਗਈ ਔਰ ਉਸਕੇ ਬਾਅਦ ਉਸਕੋ ਕਤਲ ਕਰ ਦਿਆ ਗਿਆ। ਅਬ ਤਸ਼ੱਦਦ ਕੇ ਨਿਸ਼ਾਨਾਤ ਵੀ ਉਸਕੇ ਜਿਸਮ ਪਰ ਜੋ ਹੈ ਵਾਜ਼ਿਹ ਥੇ। ਆਪ ਵੀ ਭਾਈ ਹੈ ਜੀ? ਅੱਛਾ, ਕੀ ਮਤਲਬ ਤੁਸੀਂ ਇੱਥੇ ਹੀ ਸੀ ਉਦੋਂ, ਕਿੱਥੇ ਸੀ? ਜੀ ਸਰ, ਮੇਰਾ ਛੋਟਾ ਭਾਈ ਹੈ, ਅਤੇ ਸਰ ਤਕਰੀਬਨ 6 ਵਜੇ ਦਾ ਟਾਈਮ ਹੈ, ਸ਼ਾਮ 6 ਵਜੇ। ਹਾਂਜੀ, ਸ਼ਾਮ 6 ਵਜੇ ਦਾ ਟਾਈਮ ਹੈ, ਅਤੇ ਭਾਈ ਕੋਲ ਆਇਆ, ਭਾਈ ਕੋਲ ਪੈਸੇ ਲੈ ਗਿਆ, ਅਤੇ ਮੇਰੀ ਆਦਤ ਹੈ ਕਿ ਜਦੋਂ 8:30 ਹੁੰਦੇ ਨੇ ਨਾ ਤਾਂ ਮੈਂ ਉਹਨੂੰ ਕਾਲ ਕਰਨਾ, ਕਿ 8 ਵਜੇ ਵਰਕਸ਼ਾਪ ਤੋਂ ਨਿਕਲਦਾ ਅਤੇ 8:30 ਤੱਕ ਘਰ ਆ ਜਾਂਦਾ। 8:30 ਮੈਂ ਉਹਨੂੰ ਕਾਲ ਕਰਨਾ ਰੋਜ਼ਾਨਾ ਕਿ ਬੇਟਾ ਕਿੱਥੇ ਹੈਗਾ। ਮੈਨੂੰ ਕਹਿੰਦਾ ਬਾਈ ਜੀ ਮੈਂ ਇੱਥੇ ਆ ਗਿਆ ਫਲਾਂ ਜਗ੍ਹਾ 'ਤੇ, 2-3 ਮਿੰਟ ਵਾਸਤੇ ਮੈਂ ਆ ਗਿਆ ਬਸ, 2-3 ਮਿੰਟ ਦੇ ਵਿੱਚ। ਉਸ ਦਿਨ ਇਹਨੇ ਮੈਨੂੰ ਕਾਲ 'ਤੇ ਰਾਬਤਾ ਹੋਇਆ, ਬਾਈ ਕੋਲ ਪੈਸੇ ਲੈ ਗਿਆ, ਮੈਨੂੰ ਕਹਿੰਦਾ ਕਿ ਬਾਈ ਮੇਰੇ ਦੋਸਤ ਆਏ ਨੇ ਅਤੇ 1.5 ਘੰਟੇ 'ਚ ਮੈਂ ਆ ਜਾਣਾ। ਮੈਂ ਕਿਹਾ ਚੱਲ 1.5 ਘੰਟੇ ਦੇ ਵਿੱਚ ਆ, ਬੱਬੂ ਵੀ ਕਰਨੀ ਅਤੇ ਅੰਮੀ ਵੀ ਕਰਨੀ, ਤੂੰ 1.5 ਘੰਟੇ 'ਚ ਵਾਪਸ ਆ। ਮੈਨੂੰ ਕਹਿੰਦਾ ਕਿ ਬਾਈ ਮੈਂ 1.5 ਘੰਟੇ 'ਚ ਆ ਜਾਂਦਾ। 1.5 ਘੰਟੇ ਦਾ ਮੈਂ ਇੰਤਜ਼ਾਰ ਕਰਦਾ ਰਿਹਾ, ਘੰਟਾ ਗੁਜ਼ਰ ਗਿਆ, 1.5 ਘੰਟਾ ਹੋ ਗਿਆ, ਮੈਂ ਇੰਤਜ਼ਾਰ ਕਰਦਾ ਰਿਹਾ। ਮੈਂ ਕਾਲਾਂ ਵੀ ਕੀਤੀਆਂ, ਬਹੁਤ ਜ਼ਿਆਦਾ ਗੱਲਾਂ ਕੀਤੀਆਂ ਮੈਂ ਇਹਨਾਂ ਦੇ ਦੋਸਤ ਦੇ ਨੰਬਰ 'ਤੇ ਮੈਂ ਕਾਲ ਕੀਤੀ, ਉਹਨੇ ਮੇਰਾ 1 ਵਾਰ ਫੋਨ ਚੁੱਕਿਆ, ਦੁਬਾਰਾ ਉਹਨੇ ਮੇਰੀ ਆਵਾਜ਼ ਸੁਣੀ, ਉਹਨੇ ਫੋਨ ਕੱਟਤਾ, ਉਹਨੇ ਉਸ ਤੋਂ ਬਾਅਦ ਮੇਰਾ ਫੋਨ ਨਹੀਂ ਚੁੱਕਿਆ। ਮੇਰੇ ਭਾਈ ਦਾ ਫੋਨ ਚੱਲ ਰਿਹਾ ਸੀ, ਮੈਂ ਉਹਦੇ 'ਤੇ ਬੇਹੱਦ ਗੱਲਾਂ ਕੀਤੀਆਂ ਨੇ, ਬਹੁਤ ਗੱਲਾਂ ਕੀਤੀਆਂ ਨੇ। ਅਜੇ ਵੀ ਉਹ ਸਬੂਤ ਦੇ ਤੌਰ 'ਤੇ ਥਾਣੇ ਪਿਆ ਹੋਇਆ ਫੋਨ, ਉਹਦੇ 'ਤੇ ਮੇਰੀਆਂ 45 ਤੋਂ ਉੱਤੇ ਗੱਲਾਂ ਹੋਣਗੀਆਂ। ਠੀਕ ਹੈ, ਮੈਂ ਬਹੁਤ ਗੱਲਾਂ ਕੀਤੀਆਂ ਨੇ। ਜਿਹੜਾ ਮੌਕੇ ਦਾ ਗਵਾਹ ਹੈ ਉਹ ਦੱਸ ਰਿਹਾ ਕਿ ਤੇਰੀਆਂ ਗੱਲਾਂ ਆ ਰਹੀਆਂ ਸੀ, ਇਹਨਾਂ ਤੇਰੇ ਭਾਈ ਨੂੰ ਮਾਰਿਆ, ਤਸ਼ੱਦਦ ਕੀਤਾ, ਉਹਦੇ ਕੋਲ ਮੋਬਾਈਲ ਖੋਲਿਆ, ਇਹਨਾਂ ਕਹਾ ਕਿ ਤੂੰ ਫੋਨ ਨਹੀਂ ਚੁੱਕਣਾ। ਕਹਿੰਦਾ ਭਾਈ ਤੇਰਾ ਰੋਂਦਾ ਰਿਹਾ, ਬਹੁਤ ਰੋਇਆ ਭਾਈ ਮੇਰਾ, ਭਾਈ ਮੇਰੇ ਬਹੁਤ ਵਾਜ਼ਾਂ ਮਾਰੀਆਂ ਸਾਨੂੰ, ਲੇਕਿਨ ਉਹ ਕਹਿ ਰਿਹਾ ਸੀ ਕਿ ਇਹਨੇ ਤੇਰੀਆਂ ਕਾਲਾਂ ਆ ਰਹੀਆਂ ਨੇ, ਇਹਨੇ ਕਾਲ ਨਹੀਂ ਚੁੱਕਣ ਦਿੱਤੀ ਇਹਨਾਂ ਨੇ, ਇਹਨਾਂ ਨੇ ਉਹਨੂੰ ਤਸ਼ੱਦਦ ਕੀਤਾ, ਮੋਬਾਈਲ ਸਾਈਡ 'ਤੇ ਰਖਾਤਾ ਹੈ, ਮੋਬਾਈਲ ਉਹਦੇ ਮੋਬਾਈਲ ਦੀ ਲਾਈਟ ਬਾਲ ਕੇ ਇਹਨਾਂ ਨੇ ਭਾਈ ਮੇਰੇ 'ਤੇ ਤਸ਼ੱਦਦ ਕੀਤਾ। ਉਸ ਤੋਂ ਬਾਅਦ ਸਰ ਮੈਂ ਬਾਰ ਬਾਰ ਉਸ ਹਵੇਲੀ 'ਤੇ ਜਾਂਦਾ ਸੀ, ਬਾਹਰੋਂ ਤਾਲਾ ਲੱਗਿਆ, ਅੰਦਰੋਂ ਲਾਈਟਾਂ ਬੰਦ ਨੇ, ਅੰਦਰੋਂ ਵੀ ਮੌਕੇ ਦਾ ਗਵਾਹ ਦੱਸ ਰਿਹਾ ਕਿ ਅੰਦਰੋਂ ਵੀ ਇਹਨਾਂ ਨੇ ਤਾਲਾ ਲਗਾਇਆ। ਇਹਨਾਂ ਤਸ਼ੱਦਦ ਦੋਸਤ ਕਿਉਂ ਕਰ ਰਹੇ ਨੇ, ਵਜ੍ਹਾ ਕੀ? ਸਰ ਤਸ਼ੱਦਦ ਦੋਸਤ ਇਹਨਾਂ ਵਿੱਚ ਜਿਹੜੇ 2 ਬੰਦੇ ਵੱਡੇ ਆਏ ਨੇ ਨਾ, ਉਹ ਇਹਦੇ ਦੋਸਤ ਨਹੀਂ ਆਇਆ। ਠੀਕ ਹੈ, ਉਹ ਇਹਦੇ ਦੋਸਤ ਨਹੀਂ ਆਇਆ। ਇੱਕ ਜਿਹੜਾ ਮੁੰਡਾ ਇਹਦੀ ਉਮਰ ਦਾ ਆਇਆ ਨਾ, ਉਹ ਇਹਦਾ ਦੋਸਤ ਵੀ ਕਲਾਸ ਵੱਲ ਹੋਏਗਾ, ਉਹ ਦੋਸਤ ਉਹਦੇ ਨਾਲ ਜਾਂਦਾ ਸੀ, ਟੁਰਦਾ ਸੀ, ਫਿਰਦਾ ਸੀ, ਉਹਦੇ ਨਾਲ ਜਾ ਕੇ ਉੱਥੇ ਬੈਠਿਆ। ਇਹ 2 ਜਿਹੜੇ ਸ਼ਾਦੀਸ਼ੁਦਾ ਵੱਡੇ ਆ ਕੇ ਬੈਠੇ ਨੇ, ਇੱਕ ਦਾ ਨਾਂ ਅਰਸ਼ਾਦ ਹੈਗਾ, ਉਹਨੂੰ ਸ਼ਾਦੂ ਕਹਿੰਦੇ ਨੇ, ਔਰ ਦੂਸਰੇ ਦਾ ਨਾਂ ਮੇਰੇ ਇਸ ਟਾਈਮ ਜ਼ਿਹਨ 'ਚ ਨਹੀਂ ਆਇਆ, ਉਹ ਦਾ ਕੀ ਨਾਮ ਹੈ, ਮਾਨੀ ਹੈ, ਮਾਨੀ ਉਹਨੂੰ ਮਾਨੀ ਕਹਿੰਦੇ ਨੇ, ਅਮਾਨਤ। ਹਾਂਜੀ, ਅਮਾਨਤ ਨਾਮ ਹੈ, ਇਸ ਕਰਕੇ ਨਾਮ ਹੈ। ਠੀਕ ਹੈ, ਇਹ 2 ਜਿਹੜੇ ਮੇਨ ਬੰਦੇ ਆਏ ਨੇ ਵੱਡੇ ਸ਼ਾਦੀਸ਼ੁਦਾ ਆਏ ਨੇ, ਇਹਨਾਂ ਨੂੰ ਦਾ ਕੋਈ ਤਲੁਕ ਨਹੀਂ ਸੀ, ਕਿਸੇ ਕਿਸਮ ਦੀ ਦੋਸਤੀ ਨਹੀਂ ਸੀ ਆਇਆ, ਇਹਨਾਂ ਮੇਰੇ ਭਾਈ ਨਾਲ ਜ਼ਿਆਦਤੀ ਵੀ ਕੀਤੀ, ਤਸ਼ੱਦਦ ਕੀਤਾ, ਉਹਦੇ ਵਫਾਤ ਤੋਂ ਬਾਅਦ ਵੀ ਇਹਨਾਂ ਤਸ਼ੱਦਦ ਕੀਤਾ। ਮੌਕੇ ਦਾ ਗਵਾਹ ਦੱਸ ਰਿਹਾ ਕਿ ਮੈਂ ਉਹਨੂੰ ਦੱਸ ਰਿਹਾ, ਮੌਕੇ ਦਾ ਗਵਾਹ ਦੱਸ ਰਿਹਾ ਕਿ ਮੈਂ ਉਹਨੂੰ ਦੱਸ ਰਿਹਾ ਵਾਂ ਕਿ ਯਾਰ ਨਾ ਇਹਦੇ ਨਾਲ ਆਪਣਾ ਬੁੱਲ ਵਗੈਰਾ ਜਿਹੜੇ ਨਾ, ਇਹਦੇ ਬੁੱਲ ਵਗੈਰਾ ਜਿਹੜੇ ਨਾ ਉਹ ਨੀਲੇ ਹੋ ਰਹੇ ਨੇ, ਇਹਦਾ ਜਿਸਮ ਠੰਡਾ ਹੋ ਗਿਆ, ਅਤੇ ਯਾਰ ਨੂੰ ਕਿਤੇ ਹੋਸਪਿਟਲ ਲੈ ਕੇ ਚੱਲੀਏ। ਤੋ ਮੌਕੇ ਦਾ ਗਵਾਹ ਦੱਸ ਰਿਹਾ ਕਿ ਇਹਨਾਂ ਨੇ ਮੇਰੇ ਨਾਲ ਵੀ ਤਸ਼ੱਦਦ ਕੀਤਾ, ਮੈਨੂੰ ਤੋਂ ਮਾਰਿਆ, ਇਹਨਾਂ ਨੇ ਕਿਹਾ ਕਿ ਤੂੰ ਕਿਸੇ ਨੂੰ ਦੱਸਣਾ ਨਹੀਂ। ਠੀਕ ਹੈ, ਉਹ ਕਹਿ ਰਿਹਾ ਕਿ ਮੈਂ ਇਹਨਾਂ ਨੂੰ ਦੱਸ ਰਿਹਾ ਵਾਂ ਕਿ ਯਾਰ ਇਹਦੇ ਬੁੱਲ ਨੀਲੇ ਹੋ ਗਏ ਨੇ,
ਇਹਨੇ ਬਸ ਇਹਦੇ ਪਤਾ ਨਹੀਂ ਕੀ ਬਣ ਗਿਆ ਇਹਨੂੰ ਇਹਨੂੰ ਉਠਾਓ, ਕਹਿੰਦਾ ਨਹੀਂ ਨਹੀਂ ਇਹਨੂੰ ਕੁਛ ਨਹੀਂ ਹੋਇਆ, ਮੇਰੇ ਬਾਈ ਨੂੰ ਜ਼ਬਰਦਸਤੀ ਸ਼ਰਾਬ ਪਿਆ ਕੇ ਉਹਦੇ ਵਿੱਚ ਕੋਈ ਗੋਲੀਆਂ ਛੁਲੀਆਂ ਮਿਲਾ ਕੇ ਇਹਨਾਂ ਨੇ ਜ਼ਬਰਦਸਤੀ ਕਰਕੇ ਮੇਰੇ ਬਾਈ 'ਤੇ ਤਸ਼ੱਦਦ ਕੀਤਾ। ਉਸ ਤੋਂ ਬਾਅਦ ਡੈਥ ਹੋ ਗਈ ਉਹਦੀ, ਡੈਥ ਹੋਣ ਤੋਂ ਬਾਅਦ ਵੀ ਇਹਨਾਂ ਨੇ ਤਸ਼ੱਦਦ ਕੀਤਾ, ਜ਼ਿਆਦਤੀ ਕੀਤੀ। ਉਸ ਤੋਂ ਬਾਅਦ ਵੀ ਮੌਕੇ ਦਾ ਗਵਾਹ ਖੁਦ ਦੱਸ ਰਿਹਾ, ਉਹ ਕਹਿੰਦਾ ਕਿ ਉਸ ਤੋਂ ਬਾਅਦ ਵੀ ਨਾ ਜ਼ਿਆਦਤੀ ਕੀਤੀ ਹੈ, ਉਸ ਤੋਂ ਬਾਅਦ ਵੀ ਨਾ ਜ਼ਿਆਦਤੀ ਕੀਤੀ। ਮੈਂ ਕਹਿ ਰਿਹਾ ਵਾਂ ਕਿ ਯਾਰ ਇਹਦੇ ਘਰ ਦੱਸਦੀ, ਉਹ ਕਹਿੰਦੇ ਨਹੀਂ ਨਹੀਂ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਬਿਲਕੁਲ ਕੰਮ ਖਤਮ ਹੋ ਗਿਆ, ਉਸ ਤੋਂ ਬਾਅਦ ਉੱਥੇ ਉਹਨਾਂ ਨੇ ਮੇਰੇ ਬਾਈ ਨੂੰ ਛੱਡਿਆ ਅਤੇ ਉਹ ਫਰਾਰ ਹੋ ਗਏ ਨੇ, ਉਹਨਾਂ ਸਾਰੇ ਦੇ ਸਾਰੇ ਫਰਾਰ ਹੋ ਗਏ ਨੇ। ਅਤੇ ਜਿਨ੍ਹਾਂ ਦੀ ਹਵੇਲੀ ਸੀ, ਇਹਨਾਂ ਦਾ ਮਾਲਕ ਆਇਆ ਬਸ਼ੀਰ ਨਾਮੀ ਹੈਗਾ, ਉਹ ਆਇਆ, ਉਹਨੇ ਆ ਕੇ ਦੱਸਿਆ ਕਿ ਤੁਹਾਡਾ ਮੁੰਡਾ ਉੱਥੇ ਨਾ ਮਰਿਆ ਪਿਆ ਮੇਰੀ ਹਵੇਲੀ 'ਚ, ਤੁਹਾਨੂੰ ਲੈ ਆਓ। ਅਸੀਂ ਪਿੱਛੋਂ ਸਾਰੇ ਵਾਰਸ ਗਏ ਹਾਂ, ਅਸੀਂ ਜਾ ਕੇ ਦੇਖਿਆ ਸਾਡੇ ਬਾਈ ਦੀ ਲਾਸ਼ ਸਾਡੇ ਕੋਲ ਦੇਖੀ ਨਹੀਂ ਸੀ ਜਾਂਦੀ। ਬਹੁਤ ਬੁਰਾ ਹਾਲ ਹੋਇਆ ਸਾਡੇ ਬਾਈ ਨਾਲ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਸਾਨੂੰ ਸਿਰਫ ਇਨਸਾਫ ਚਾਹੀਦਾ ਬਸ।